कि इनी निजी रंजिश कर कढ़न वास्ते आपां किसे नूं इत्थों तक बदनाम करन दी कोशिश करिए। और मैं होर भी कई आप वालिआं ने भी इह गल क्लीयर कर दित्ती है कि चोन स्टंट आ, कोई इहो जिही इशू नहीं हैगा। मतलब सारिआं ने गल कही है, बट इन्हां दो बंदिआं नूं, जिहड़े तीन बंदे आ, चरणजीत सिंह चन्नी, सुखजिंदर रंधावा, नवजोत सिंह सिद्धू, इन्हां दे दिमाग च कोई गल नहीं पैंदी। बट एक गल मैं क्लीयर कर देना चाहुंदा कि इह कोई रब नहीं, रब ना मारे ते बंदा नहीं मरदा। इन्हां दे मारिआं असीं मरन वाले नहीं, सानू रब ना मारे, बट अहीं रब रबों भी सच्चे हां ते जगों भी सच्चे हां। इन्हां नूं सानू कोई क्लीयरेंस देण दी कोई बाली लोड़ नहीं। सरकार दी मंशा बड़ी क्लीयर है, उन्हां नूं इह दिख रिहा कि जिहड़ा आउण वाला 2022 आ, उहदे विच जिहड़ा माझे दे विचों कांग्रेस दा सफाया आउण वाला, और माझे दा जिहड़ा लीडर आ सरदार बिक्रम सिंह मजीठिया, इह चाहुंदे आ कि जे किते इहनूं फड़ के अंदर दे दईए ते शायद माझे दे विचों साडी किते ना किते 1-2-4 सीटां बच जाण। बट इह बचणगे नहीं, इह डुब्बणगे डुब्बणगे, क्योंकि इन्हों खतरा ही सारे सरदार बिक्रम सिंह मजीठिया के कोलों सीगा। बट मैं कहना कि सानू सच्चे पातशाह वाहिगुरु तो विश्वास आ, वह बाइज्जत बरी हो गए इतने लोगों की सेवा कर लिए। जिस तरह कहा जा रहा है कि बिक्रम सिंह मजीठिया का खतरा, इस करके इस तरह के कदम चुके जा रहे। राजा वड़िंग वालों कहा जा रहा है कि तुम चोन लड़ो ही ना, यानी कि रोकने की कोशिश की जा रही है कि किसी तरीके चोन ना लड़न, मैदान च उतरन गए, तो हो सकता कि कांग्रेस हार जाए। नहीं देखो, जिहड़ा राजा अमरिंदर सिंह वड़ेंग गया उहदा तां तुसीं यार, इह जिहड़े तीन चार बंदे इह बड़ियां आपदियां निजी रंजिशां कढ रहे आ। बट मैनूं बड़ी हैरानगी आ, इक वार तुहानूं याद होणा आपां विधानसभा च राजे वड़ेंग नूं रोंदिआं वेख्या सी, रो पिआ सीगा जदों इहदे ते परचा दर्ज होण लगा सीगा। बादल आपणा बंटी नूं, रमाणे नूं नाल लै के, रूसी बरकंदी नूं नाल लै के, सरदार सुखबीर सिंह बादल दे कोल, सरदार बिक्रम सिंह मजीठिया नाल लै के आए कि मैनूं बचाओ, मैथों गलती हो गई है तो मैनूं बचाओ। आपदी यारी ते फिर बड़ी छेती रोंदे आ। आपदी यारी ते अजे परचा भी नहीं दर्ज होया ते पहला ही चीकां निकल गईआं सी, ते गुरु कृपा करे समां ते आ ही जाणा ते फिर वेखो की बनदा। इत्थे इह निजी रंशां कढ़न दे आ राजे अमरिंदर सिंह वड़िंग, की दसो आ हाई कोर्ट दे विच गए, ਉਹ ਪਹਿਲਾਂ ਇਹਨੇ ਬੱਸਾਂ ਬੰਦ ਕਰਤੀਆਂ, ਉਹ ਹਾਈ ਕੋਰਟ ਨੇ ਸੈੱਟੀਆਂ, ਫਿਰ ਸੁਪਰੀਮ ਕੋਰਟ ਗਿਆ, ਉੱਥੋਂ ਵੀ ਇਹਨੂੰ ਝਾੜ ਪਈ। ਇਹ ਲੋਕ ਜਿਹੜੀਆਂ ਨਿੱਜੀ ਰੰਸ਼ਾ ਕੱਢ ਰਹੇ, ਬਟ ਲੋਕ ਜਿਹੜੇ ਪੰਜਾਬ ਦੇ ਲੋਕ ਆ ਉਹ ਬੜੇ ਸਿਆਣੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਕੌਣ ਲੋਕ ਨੇ ਜਿਹੜੇ ਪੰਜਾਬ ਦੀ ਰਾਖੀ ਕਰ ਸਕਦੇ ਆ। ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਵੱਡਾ ਯੋਗਦਾਨ ਆਪਦਾ ਪਾ ਰਹੇ ਆ, ਔਰ ਇਹਨਾਂ ਨੂੰ ਮੈਨੂੰ ਲੱਗਦਾ ਕਿ ਥੋੜੇ ਦਿਨਾਂ ਤੱਕ ਇਹਨਾਂ ਚੀਜ਼ਾਂ ਦਾ ਬਹੁਤ ਵੱਡੇ ਪੱਧਰ ਤੇ ਖਮਿਆਜ਼ਾ ਭੁਗਤਣਾ ਪਊਗਾ। ਜਨਤਾ ਦੇ ਤੋਂ ਨਾਲੋਂ ਤਗੜਾ ਕੋਈ ਇਨਸਾਨ ਨਹੀਂ ਹੁੰਦਾ, ਜਨਤਾ ਬਹੁਤ ਸਮਝਦਾਰ ਆ, ਔਰ ਜਨਤਾ ਇਹਨਾਂ ਨੂੰ ਐਤਕੀ ਜਿਹੜੀ ਆ ਉਹ ਸਬਕ ਸਿਖਾਏਗੀ। ਉਮਰ ਵਿਜੇ ਪ੍ਰਤਾਪ ਕਹਿੰਦਾ ਵਾ ਕਿ ਦੇਰ ਆਏ ਦਰੁਸਤ ਆਏ, ਪਰਚਾ ਦਰਜ ਹੋਣਾ ਚਾਹੀਦਾ ਸੀ, ਪਹਿਲਾਂ ਹੋਣਾ ਚਾਹੀਦਾ ਸੀ ਆ ਪਰਚਾ ਦਰਜ। ਨਹੀਂ ਉਮਰ ਵਿਜੇ ਪ੍ਰਤਾਪ ਦੀ ਤੇ ਗੱਲ ਛੱਡੋ ਯਾਰ, ਦੇਰ ਆਏ ਦਰੁਸਤ ਆਏ ਉਹਦੇ ਕਹਿਆਂ ਤੇ ਕੋਈ ਨਹੀਂ ਇਹ ਗੱਲ ਹੁੰਦੀ। ਜੇ ਉਹਦੇ ਕਹਿਆਂ ਪਰਚਾ ਦਰਜ ਹੋਣਾ ਹੁੰਦਾ ਤੇ ਫਿਰ ਬੜੀ ਦੇਰ ਦਾ ਹੋ ਜਾਣਾ। ਉਹ ਵੀ ਇਹਨਾਂ ਦਾ ਹੀ ਚੇਲਾ ਬੇਲਾ ਵਾ, ਉਹ ਵੀ ਇਹਨਾਂ ਨਾਲ ਹੀ ਰਲਿਆ ਵਾ। ਨਵਜੋਤ ਸਿੰਘ ਸਿੱਧੂ ਦੇ ਸੋਲੇ ਗਾਉਂਦਾ ਰਿਹਾ, ਜੋ ਨਵਜੋਤ ਸਿੰਘ ਸਿੱਧੂ ਦੇ ਮੂੰਹ ਦੇ ਲਫ਼ਜ਼ ਹੁੰਦੇ ਸੀ ਉਹਦੀ ਕਲਮ ਲਿਖਦੀ ਹੁੰਦੀ ਸੀ। ਸੋ ਇਸ ਕਰਕੇ ਸਾਨੂੰ ਉਹਦੀ ਗੱਲ ਦਾ ਕੋਈ, ਮੈਂ ਇਹਨੂੰ ਸੀਰੀਅਸ ਨਹੀਂ ਲੈਂਦਾ। ਦੇਖੋ ਮੈਂ ਗੱਲ ਤੁਹਾਨੂੰ ਦੱਸ ਦਿੰਦਾ ਸਾਰੀ ਫਿਰ ਡਿਟੇਲ ਚ, ਕਿ ਪਹਿਲੇ DGP ਸਾਹਿਬ ਜਿਹੜੇ ਪਹਿਲਾਂ ਦਿਨਕਰ ਗੁਪਤਾ ਜੀ ਨੂੰ ਬਦਲ ਕੇ ਸੌਤਾ ਸਾਹਿਬ ਨੂੰ ਲਾਇਆ, ਉਹਨਾਂ ਦੇ ਬਹੁਤ ਜ਼ਿਆਦਾ ਪ੍ਰੈਸ਼ਰ ਬਿਲਡ ਕੀਤਾ ਗਿਆ ਕਿ ਕਿਸੇ ਤਰ੍ਹਾਂ ਬਿਕਰਮ ਸਿੰਘ ਮਜੀਠੀਏ ਤੇ ਪਰਚਾ ਦਰਜ ਕਰਨਾ। ਉਹਨਾਂ ਨੇ ਨਾ ਕਰਤੀ ਕਿ ਮੇਰੇ ਕੋਲ ਕੋਈ ਵੀ ਤਰੀਕਾ ਨਹੀਂ ਆ ਕਿ ਜਿਹੜੇ ਤਰੀਕੇ ਨਾਲ ਮੈਂ ਪਰਚਾ ਦਰਜ ਕਰਦਾ। ਫਿਰ ਅਸਤਾਨਾ ਸਾਹਿਬ ਨੂੰ ਲਾਇਆ ਗਿਆ, ਅਸਤਾਨਾ ਸਾਹਿਬ ਨੇ ਜਿਹੜੀ ਲੈਟਰ ਲਿਖਤੀ, ਇੱਕ 2-3 ਪੇਜ ਦੀ ਇੱਕ ਲੈਟਰ ਲਿਖ ਕੇ ਉਹਨਾਂ ਸਾਰਾ ਕੁਝ ਕਲੀਅਰ ਕਰਤਾ ਕਿ ਅਸੀਂ ਇਸ ਕੋਰਟ ਜਿਹੜਾ ਕੇਸ ਆ ਇਹ ਸੀਲਬੰਦ ਹਾਈਕੋਰਟ ਮਾਨਯੋਗ ਹਾਈਕੋਰਟ ਦੇ ਵਿੱਚ ਪਿਆ, ਅਸੀਂ ਇਹਦੇ ਨਹੀਂ ਵਿਰੁੱਧ ਜਾ ਸਕਦੇ, ਕਿਹੜੇ ਬਿਆਸ ਤੇ ਪਰਚਾ ਦਰਜ ਕਰ ਦਈਏ। ਉਹਨੂੰ ਵੀ ਬਦਲ ਦਿੱਤਾ ਗਿਆ, ਹੁਣ ਉਹਨੂੰ ਵੀ ਮੈਂ ਵੇਖਣ ਦਿਆਂ ਕਿ ਸਵੇਰੇ ਅੱਜ ਮੈਂ ਦੇਖ ਰਿਹਾ ਉਹਨੂੰ ਅਸਤਾਨਾ ਸਾਹਿਬ ਨੂੰ ਦਬਕੇ ਮਾਰੇ ਜਾ ਰਹੇ ਆ ਕਿ ਅਸੀਂ ਅਸਤਾਨੇ ਤੇ ਵੀ ਪਰਚਾ ਦਰਜ ਕਰਾਂਗੇ, ਤੇ ਬੜੀ ਸ਼ਰੇਆਮ ਬਦਮਾਸ਼ੀ ਦੇ ਉੱਤਰ ਆਇਆ। ਬਟ ਜਿਹੜਾ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਸਾਨੂੰ ਮਾਨਯੋਗ ਕੋਰਟ ਦੇ ਉੱਤੇ ਜਿਹੜਾ ਪੂਰਨ ਵਿਸ਼ਵਾਸ ਆ, ਇਹਦੇ ਚ ਕੋਈ ਦੋ ਰਹਿ ਨਹੀਂ। ਸਰਦਾਰ ਬਿਕਰਮ ਸਿੰਘ ਮਜੀਠੀਆ ਬਾਇੱਜ਼ਤ ਬਰੀ ਹੋਣਗੇ ਇਸ ਕੇਸ ਚੋਂ, ਇਹ ਅੱਜ ਨਹੀਂ ਤੇ ਕੱਲ ਇਹ ਜ਼ਰੂਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ, ਔਰ ਲੋਕਾਂ ਦੇ ਸਾਹਮਣੇ ਸਭ ਕੁਝ ਆਏਗਾ। ਅਕਾਲੀ ਦਲ ਵੱਲੋਂ ਜਿਹੜਾ ਆਪਣੀ ਕੁਰਸੀ ਦਾ ਨਜਾਇਜ਼ ਚੁੱਕਿਆ ਜਾ ਰਿਹਾ, ਹਾਂਜੀ ਸਿੱਧੂ ਸਾਹਿਬ ਦੇ ਵੱਲੋਂ ਆਪਣੀ ਨਜਾਇਜ਼ ਕੁਰਸੀ ਦਾ ਫਾਇਦਾ ਚੁੱਕਿਆ ਜਾ ਰਿਹਾ। ਵੇਖੋ ਨਵਜੋਤ ਸਿੰਘ ਸਿੱਧੂ ਜਿਹੜਾ ਬੰਦਾ ਨਾ ਉਹ ਤੁਹਾਨੂੰ ਪਤਾ ਹੀ ਉਹਦੇ ਕਿਹੋ ਜਿਹੇ ਹਾਲਾਤ ਆ, ਉਹ ਤਾਂ ਬਿਲਕੁਲ ਨਜਾਇਜ਼ ਫਾਇਦਾ ਚੱਕਣ ਦਿਆ, ਔਰ ਤਗੜਾ ਹੋ ਕੇ ਲੱਗਾ ਕਾਂਗਰਸ ਦਾ, ਉਹਨੇ ਮਲੀਆ ਮੇਡ ਕਰ ਦੇਣਾ, ਇਹ ਚ ਕੋਈ ਦੋ ਰਿਹਾ ਨਹੀਂ, ਉਹ ਤਗੜਾ ਹੋ ਕੇ ਇਸ ਕੰਮ ਲਈ ਲੱਗਾ। ਉਹ ਬੰਦਾ ਆਪਦੀਆਂ ਨਿੱਜੀ ਰੰਸ਼ਾਂ ਕੱਢ ਰਿਹਾ, ਕੱਢ ਲਵੇ, ਸਾਨੂੰ ਤੇ ਚ ਕੋਈ ਫਰਕ ਨਹੀਂ ਪੈਣਾ। ਮੈਂ ਤੇ ਇਹ ਗੱਲ ਬਾਰ ਬਾਰ ਕਹਿਣਾ ਕਿ ਸਮਾਂ ਸਾਡਾ ਵੀ ਆਉਣਾ, ਫਿਰ ਵੇਖਿਓ ਕੀ ਬੰਦਾ, ਫਿਰ ਇਹਨਾਂ ਨੇ ਇਹਨਾਂ ਕੋਲ ਜਿਹੜਾ ਉਹ ਆਪਦਾ ਆਪਣਾ ਆਪ ਸਾਂਭਿਆ ਨਹੀਂ ਜਾਣਾ। ਪਰ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀ ਗੰਦੀ ਪਿਰਤ ਜਿਹੜੀ ਆ ਉਹ ਪੰਜਾਬ ਦੇ ਵਿੱਚ ਨਹੀਂ ਹੀ ਪੈਣੀ ਚਾਹੀਦੀ, ਕਿਉਂਕਿ ਜੇ ਇਹਨਾਂ ਨੇ ਸ਼ੁਰੂ ਕੀਤੀ ਆ ਤੇ ਇਹਦਾ ਕਿਤੇ ਨਾ ਕਿਤੇ ਜਾ ਕੇ ਅੰਤ ਜਿਹੜਾ ਉਹ ਸਾਡੇ ਤੋਂ ਸਟੇਟ ਵੱਲੋਂ ਲਗਾਤਾਰ ਰੇਡ ਕੀਤੀ ਜਾ ਰਹੀ ਹੈ, ਮਜੀਠੀਆ ਸਾਹਿਬ ਦੀ ਭਾਲ ਕੀਤੀ ਜਾ ਰਹੀ ਹੈ, ਕਿਹਾ ਜਾ ਰਿਹਾ ਕਿ ਜਿਹੜੇ ਉਹਨਾਂ ਦੇ ਕਰੀਬੀ ਨੇ, ਅਸੀਂ ਉਹਨਾਂ ਕੋਲ ਹੀ ਕੋਸ਼ਿਸ਼ ਕਰਾਂਗੇ ਕਿ ਕੀ ਸਾਰਾ ਮਾਮਲਾ ਤੇ ਆ ਉਹਦੇ ਵਾਸਤੇ ਕੀ ਅੱਗੇ ਸੋਚਿਆ। ਨਹੀਂ ਵੇਖੋ, ਜਦੋਂ ਉਹਨਾਂ ਨੇ ਪਹਿਲਾਂ ਵੀ ਸਾਰਾ ਆਪਣਾ ਪਾਣੀ ਚ ਮਧਾਣੀ ਪਾਈ ਆ, ਨਿਕਲਣਾ ਤੇ ਕੱਖ ਨਹੀਂ, ਇਹ ਪਾਣੀ ਚ ਮਧਾਣੀ ਪਾ ਰਹੇ ਆ। ਜਦੋਂ ਉਹਨਾਂ ਪਹਿਲਾਂ ਹੀ ਸਾਰਾ ਕੁਝ ਝੂਠਾ ਕਰਤਾ ਤੇ ਗਾਹ ਵੀ ਜੋ ਮਰਜ਼ੀ ਕਰ ਲੈਣ,
ਇਹਦੇ ਚ ਕੋਈ ਦੋਰਿਆ ਨਹੀਂ ਨਿਕਲਣਾ ਨੁਕਲਣਾ ਕੱਖ ਨਹੀਂ ਉਹ ਸਾਰੇ ਅਫਸਰਾਂ ਨੂੰ ਵੀ ਪਤਾ ਸਾਰੇ ਪੰਜਾਬ ਨੂੰ ਪਤਾ ਆ ਮੈਂ ਕੱਲ ਦਾ ਤੁਸੀਂ ਵੇਖ ਹੀ ਰਹੇ ਜੇ ਕੋਈ ਕੋਈ ਚੰਦ ਬੰਦੇ ਹੀ ਹੋਣਗੇ ਜਿਹੜੇ ਇਹਨਾਂ ਦੇ ਚੇਲੇ ਬਿੱਲੇ ਜਿਨ੍ਹਾਂ ਨੇ ਕਿਹਾ ਠੀਕ ਹੋਇਆ ਬਟ ਲੋਕਾਂ ਨੇ ਇਸ ਗੱਲ ਦੀ ਬਹੁਤ ਵੱਡੇ ਪੱਧਰ ਤੇ ਕੱਲ ਦੀ ਨਿੰਦਿਆ ਕੀਤੀ ਆ ਨਵਜੋਤ ਸਿੰਘ ਸਿੱਧੂ ਸ਼ਾਇਦ ਕੱਲ ਵੇਰਕੇ ਗਿਆ ਸੀ ਉੱਥਾਂ ਨੇ ਲੋਕਾਂ ਨੇ ਕਾਲੀਆਂ ਝੰਡੀਆਂ ਉਖਾਈਆਂ ਲੋਕਾਂ ਨੇ ਉਹਨੂੰ ਘੇਰਿਆ ਵੀ ਪੁਲਿਸ ਨੇ ਬਚਾਇਆ ਸੋ ਇਸ ਕਰਕੇ ਲੋਕ ਸਾਨੂੰ ਹੁਣ ਜਿਹੜਾ ਨੈਕਸਟ ਸਾਡਾ ਪਾਰਟੀ ਦਾ ਜੋ ਵੀ ਸਾਨੂੰ ਹੁਕਮ ਹੋਊਗਾ ਉਹ ਲੋਕਾਂ ਨੂੰ ਅਜੇ ਅਸੀਂ ਕੱਲ ਦੇ ਮੈਨੂੰ ਵੀ ਬਹੁਤ ਫੋਨ ਕਾਲਸ ਆ ਰਹੀਆਂ ਅਸੀਂ ਲੋਕਾਂ ਨੂੰ ਡੱਕ ਰਹੇ ਹਾਂ ਜੀ ਕਿ ਨਹੀਂ ਕੋਈ ਇਹੋ ਜਿਹਾ ਆਪਾਂ ਗਲਤ ਸਟੈਪ ਨਹੀਂ ਚੱਕਣਾ ਮੈਨੂੰ ਤੇ ਲੋਕ ਆਪ ਬੜਾ ਪ੍ਰੈਸ਼ਰਾਈਜ਼ ਕਰ ਰਹੇ ਆ ਕਿ ਹੁਣ ਵੀ ਮੈਨੂੰ ਇੱਥੇ ਬੈਠਿਆ ਕਈ ਫੋਨ ਆਏ ਆ ਕਿ ਭਾਜੀ ਦੱਸੋ ਆਪਾਂ ਕਰਨਾ ਕੀ ਆਪਾਂ ਕੁਛ ਨਾ ਕੁਛ ਕਰੀਏ ਆਪਾਂ ਕੁਛ ਨਾ ਕੁਛ ਕਰੀਏ ਬਟ ਅਸੀਂ ਪਾਰਟੀ ਦੇ ਹੁਕਮ ਦੀ ਵੇਟ ਕਰ ਰਹੇ ਹਾਂ ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਵੀ ਇਸ ਤਰ੍ਹਾਂ ਦੀ ਗਤੀਵਿਧੀਆਂ ਸਾਹਮਣੇ ਆ ਰਹੀਆਂ ਨੇ ਕਦੀ ਮਾਮਲਾ ਦਰਜ ਕਰ ਦਿੱਤਾ ਉਹਦੇ ਨਾਲ ਵੀ ਮਾਹੌਲ ਖਰਾਬ ਹੋ ਸਕਦਾ ਹੈ ਕਦੀ ਬੇਅਦਬੀ ਦੇ ਮਾਮਲੇ ਸਾਹਮਣੇ ਆਉਂਦੇ ਨੇ ਉਹਦੇ ਨਾਲ ਮਾਹੌਲ ਖਰਾਬ ਹੋ ਸਕਦਾ ਆਈਬੀ ਜਿਹੜੀ ਏਜੰਸੀ ਹੈ ਕੇਂਦਰ ਦੀ ਖੂਫੀਆ ਏਜੰਸੀ ਉਹਨਾਂ ਵੱਲੋਂ ਕਿਹਾ ਗਿਆ ਆਪਣੇ ਤੌਰ ਦੇ ਉੱਤੇ ਕਿਸੇ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਚੋਣਾਂ ਨੂੰ ਲੈ ਕੇ ਇਹਨੂੰ ਅਸੀਂ ਕਿਸ ਤਰ੍ਹਾਂ ਦੇਖਦੇ ਬੇਅਦਬੀ ਪਰਚਾ ਦਰਜ ਆਈਬੀ ਦੀ ਜਾਂਚ ਕੀ ਕਰਨਾ ਚਾਹੁੰਦੇ ਦੇਖੋ ਸਾਡਾ ਸਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬੇਅਦਬੀ ਹੋਈ ਔਰ ਤੁਸੀਂ ਮੈਨੂੰ ਦੱਸੋ ਇਸ ਸਰਕਾਰ ਨੇ ਕੀ ਐਕਸ਼ਨ ਲਿਆ ਔਰ ਇਹਨਾਂ ਨੂੰ ਇਹ ਲੱਗਦਾ ਸੀਗਾ ਕਿ ਇਸ ਗੱਲ ਦੀ ਜਿਹੜੀ ਆ ਹੁਣ ਰੌਲਾ ਪੈਣਾ ਸ਼ੁਰੂ ਹੋ ਜਾਣਾ ਤੇ ਅਸੀਂ ਇਹਨੂੰ ਨਹੀਂ ਸਾਂਭ ਸਕਦੇ ਇਹਨਾਂ ਨੇ ਲੋਕਾਂ ਦਾ ਧਿਆਨ ਡਿਵਰਟ ਕਰਨ ਵਾਸਤੇ ਬਿਕਰਮ ਸਿੰਘ ਮਜੀਠੀਆ ਜੀ ਦੇ ਪਰਚਾ ਦਰਜ ਕਰਤਾ ਕਿ ਲੋਕਾਂ ਦੀ ਇਧਰਲੇ ਪਾਸੇ ਧਿਆਨ ਜਿਹੜਾ ਡਿਵਰਟ ਕਰ ਦਿੱਤਾ ਜਾਵੇ ਪਰ ਬਿਕਰਮ ਸਿੰਘ ਮਜੀਠੀਆ ਬਾਅਦ ਚ ਪਹਿਲਾਂ ਸਾਨੂੰ ਸ੍ਰੀ ਹਰਿਮੰਦਰ ਸਾਹਿਬ ਅਸੀਂ ਉਹਦਾ ਵੀ ਇਹਨਾਂ ਕੋਲੋਂ ਹਿਸਾਬ ਲਵਾਂਗੇ ਉਹ ਵੀ ਅਸੀਂ ਪੁੱਛਾਂਗੇ ਥੋੜੇ ਦਿਨਾਂ ਤੱਕ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਹੈਗੀ ਆ ਲੋਕ ਅਜੇ ਹੌਲੀ ਹੌਲੀ ਇਹ ਗੱਲ ਧੁਖਦੀ ਜਾ ਰਹੀ ਆ ਕਿ ਸਰਕਾਰ ਨੇ ਇਹਦੇ ਵਿੱਚ ਕੀਤਾ ਸਰਕਾਰ ਅਜੇ ਤੱਕ ਉਸ ਬੰਦੇ ਦੀ ਸ਼ਨਾਖਤ ਨਹੀਂ ਕਰ ਸਕੀ ਔਰ ਇਹ ਵੇਖੋ ਸਰਕਾਰ ਦੀਆਂ ਕੁਛ ਦਿਨ ਪਹਿਲਾਂ ਇਸ ਘਟਨਾ ਤੋਂ 2-3 ਦਿਨ ਪਹਿਲਾਂ ਇੱਕ ਗੁਟਕਾ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸੁੱਟਿਆ ਜਾਂਦਾ ਉੱਥੇ ਬੇਦਬੀ ਔਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਬੰਦੇ ਨੂੰ ਫੜ ਕੇ ਫੜਾਉਂਦੀ ਆ ਔਰ ਜਿਹੜੀ ਇੱਥੋਂ ਦੀ ਪੁਲਿਸ ਆ ਉਹ ਫੜ ਕੇ ਉਹਦਾ ਜਿਹੜਾ ਨਾਲ ਦੀ ਨਾਲ ਉਹਨੂੰ ਜ਼ਿਲ੍ਹੇ ਭੇਜ ਦਿੰਦੀ ਕਹੇ ਮਤਲਬ ਪੁਲਿਸ ਕੋਲ ਤਾਂ ਇਹੋ ਹੀ ਗੱਲ ਹੈ ਨਾ ਕਿ ਕਰਨਾ ਕੱਖ ਨਹੀਂ ਤੇ ਉਹ ਕਹਿੰਦਾ ਜੀ ਮੈਂਟਲੀ ਅਪਸੈਟ ਆ ਕੀ ਇਸ਼ਾਰਾ ਦੇਣਾ ਚਾਹੁੰਦੇ ਜੇ ਇਹ ਸਰਕਾਰ ਛੱਡ ਦਿੰਦੀ ਹੈ ਬੰਦਿਆਂ ਨੂੰ ਪੁਲਿਸ ਵੀ ਉਹ ਸਰਕਾਰ ਦੀ ਹੈ ਕਿਉਂ ਛੱਡ ਦਿੰਦੀ ਹੈ ਨਹੀਂ ਇਹ ਹੁਣ ਇਹਨਾਂ ਨੂੰ ਪੁਲਿਸ ਨੂੰ ਪਤਾ ਹੋਊਗਾ ਸਰਕਾਰ ਨੂੰ ਪਤਾ ਹੋਊਗਾ ਇਹ ਤੇ ਜਿਹੜੇ ਆ ਬੜੇ ਬੜੇ ਆਪਣੇ ਆਪ ਨੂੰ ਟਾਰਾ ਮਾਰਦੇ ਆ ਸੁਖਜਿੰਦਰ ਸਿੰਘ ਰੰਧਾਵੇ ਵਰਗੇ ਜਿਨ੍ਹਾਂ ਦੇ ਪਿਤਾ ਜੀ ਨੇ ਮੈਂ ਸਮਝਦਾ ਕਿ ਜਦੋਂ 84 ਦਾ ਅਟੈਕ ਹੋਇਆ ਸੀ ਤੇ ਇਹਨਾਂ ਨੇ ਸਵਾਗਤ ਕੀਤਾ ਸੀ ਸਰਦਾਰ ਸੰਤੋਖ ਸਿੰਘ ਰੰਧਾਵੇ ਨੇ ਕਿ ਅਸੀਂ ਇਸ ਗੱਲ ਦਾ ਸਵਾਗਤ ਕਰਦੇ ਹਾਂ ਤੇ ਅੱਜ ਕਹਿੰਦੇ ਆ ਮੈਂ ਗੁਰੂ ਦਾ ਸਿੱਖ ਹਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹ ਕਿਹੜੀਆਂ ਗੱਲਾਂ ਕਰਦੇ ਆ ਦੋ ਮੂਹੇ ਲੋਕ ਆ ਕਿ ਇੱਕ ਬੰਨੇ ਇਹਨਾਂ ਦੇ ਪਿਤਾ ਜੀ ਸਵਾਗਤ ਕਰ ਰਹੇ 84 ਦੇ ਦੰਗਿਆਂ ਦਾ ਤੇ ਇੱਕ ਬੰਨੇ ਕਹਿੰਦਾ ਮੈਂ ਬਹੁਤ ਵੱਡਾ ਗੁਰੂ ਦਾ ਸਿੱਖ ਆ ਤੇ ਆ ਜਿਹੜੀ ਆ ਬੇਅਦਬੀ ਗੁੜਕਾ ਸਾਹਿਬ ਵਾਲੀ ਹੋਈ ਆ ਇਹਨਾਂ ਨੇ ਉਹਦੇ ਚ ਕੀ ਕੀਤਾ ਜੀ ਅਸੀਂ ਪੁਲਿਸ ਨੂੰ ਫੜ ਕੇ ਬੰਦਾ ਫੜਾਇਆ ਆ ਸ੍ਰੀ ਹਰਿਮੰਦਰ ਸਾਹਿਬ ਵਿੱਚ ਬੇਅਦਬੀ ਹੋਈ ਆ ਜਿਹੜੀ ਹੁਣ ਹੋਈ ਆ ਇਹਨਾਂ ਨੇ ਉਹਦੇ ਵਿੱਚ ਕੀ ਐਕਸ਼ਨ ਲਿਆ ਕੀ ਕੀਤਾ ਅਜੇ ਤੱਕ ਕੀ ਕੀਤਾ ਟਰੇਸ ਕੀਤਾ ਪੁਲਿਸ ਨੇ ਕੱਖ ਨਹੀਂ ਕੀਤਾ ਔਰ ਇਹ ਸਿਰਫ ਤੇ ਸਿਰਫ ਲੋਕਾਂ ਨੂੰ ਮੂਰਖ ਬਣਾਉਂਦੇ ਇਹਨਾਂ ਨੂੰ ਪਤਾ ਸੀ ਇਸ ਗੱਲ ਦਾ ਰੌਲਾ ਜਿਹੜਾ ਵੱਡੇ ਪੱਧਰ ਤੇ ਪੈਣਾ ਇਹਨਾਂ ਮਜੀਠੀਆ ਸਾਹਿਬ ਵਾਲੇ ਲੋਕਾਂ ਦਾ ਧਿਆਨ ਡਿਵਰਟ ਕਰਨ ਦੀ ਕੋਸ਼ਿਸ਼ ਕੀਤੀ ਆ ਬਟ ਮੈਂ ਲੋਕਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਸਾਡੇ ਭੈਣ ਭਰਾ ਸਾਡੇ ਨਾਲ ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਕਿਹੋ ਜਿਹੇ ਇਨਸਾਨ ਨੇ ਪੰਜਾਬ ਦੇ ਇਕੱਲੇ ਇਕੱਲੇ ਬੰਦੇ ਨੂੰ ਪਤਾ ਮੈਂ ਵੇਖਿਆ ਕਿ ਕਈ ਬੜੇ ਸੁਲਝੇ ਬੰਦੇ ਵੀ ਜਿਹੜੇ ਕੱਲ ਦੀਆਂ ਡਿਬੇਟ ਦੇ ਰਹੇ ਆ ਔਰ ਉਹ ਕਹਿ ਰਹੇ ਆ ਕਿ ਨਹੀਂ ਬਈ ਇਹੋ ਜਿਹੀ ਗੰਦੀ ਰਾਜਨੀਤੀ ਜਿਹੜੀ ਨਹੀਂ ਹੋਣੀ ਮੈਨੂੰ ਸਾਰੇ ਲੋਕਾਂ ਨੂੰ ਪਤਾ ਹੀ ਆ ਜੋ ਕੁਛ ਇੱਥੇ ਚੱਲ ਰਿਹਾ ਅਕਾਲੀ ਦਲ ਵੱਲੋਂ ਤਿਆਰੀਆਂ ਨੇ ਚੋਣਾਂ ਦੀਆਂ ਕਿਉਂਕਿ ਇਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਰੀੜ ਦੀ ਹੱਡੀ ਨੇ ਸਾਹਿਬ ਦੇ ਅਕਾਲੀ ਦਲ ਦੇ ਤੇ ਉਹਨਾਂ ਤੇ ਮਾਮਲਾ ਦਰਜ ਕੀਤਾ ਫਿਰ ਵੀ ਅਕਾਲੀ ਦਲ ਪੂਰਾ ਤਿਆਰ ਸੋ ਤਿਆਰ ਦੇਖੋ ਜੀ ਅਕਾਲੀ ਦਲ ਪੂਰਾ ਤਿਆਰ ਬਰ ਤਿਆਰ ਆ ਇਹਦੇ ਨਾਲ ਸਾਡਾ ਕੋਈ ਮਨੋਬਲ ਡਿੱਗਣਾ ਨਹੀਂ ਸਾਡਾ ਹੋਰ ਉੱਚਾ ਆ ਔਰ ਥੋੜੇ ਦਿਨਾਂ ਤੱਕ ਆ ਕੇ ਸਰਦਾਰ ਬਿਕਰਮ ਸਿੰਘ ਮਜੀਠੀਆ ਖੇਮ ਕਰਨ ਤੋਂ ਲੈ ਕੇ ਪਠਾਨਕੋਟ ਤੱਕ ਸਾਰਾ ਜਿਹੜਾ ਸਰਹੱਦੀ ਇਲਾਕਾ ਵਾ ਮਾਝੇ ਦਾ ਇਲਾਕਾ ਵਾ ਉਥੋਂ ਰੈਲੀਆਂ ਸ਼ੁਰੂ ਕਰਨਗੇ ਔਰ ਵੱਡੇ ਪੱਧਰ ਤੇ ਐਤਕੀ ਇੱਕ ਤਰਫਾ ਜਿਹੜਾ ਮਾਝੇ ਨੇ ਮਨ ਬਣਾਇਆ ਕਿ ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਹੋ ਰਹੀ ਆ ਇਹੋ ਹੀ ਤਾਂ ਇਹਨਾਂ ਨੂੰ ਡਰ ਸਤਾਉਂਦਾ ਨਵਜੋਤ ਸਿੰਘ ਸਿੱਧੂ ਵਰਗਿਆਂ ਨੂੰ ਕਿ ਸੁਖਜਿੰਦਰ ਸਿੰਘ ਰੰਧਾਵੇ ਵਰਗਿਆਂ ਨੂੰ ਕਿ ਅਸੀਂ ਆਪਣੇ ਆਪ 'ਚ ਬੜੇ ਫਾਨੇ ਖਾਂ ਮਿਨਿਸਟਰ ਸਮਝਦੇ ਹਾਂ ਤੇ ਸਾਡਾ ਬੁਰੀ ਤਰ੍ਹਾਂ ਐਤਕੀ ਇੱਥੋਂ ਸਫਾਇਆ ਹੋ ਰਿਹਾ ਔਰ ਮੈਂ ਇਹਨਾਂ ਨੂੰ ਗੱਲ ਕਰਨੀ ਚਾਹੁੰਦਾ ਦੱਸਣੀ ਚਾਹੁੰਦਾ ਚਰਨਜੀਤ ਸਿੰਘ ਚੰਨੀ ਹੋਣੀ ਜਿੱਥੇ ਕਦੇ ਜਾਂਦੇ ਆ ਕਈ ਗੱਲਾਂ ਕਰਦੇ ਆ ਥੋੜੇ ਦਿਨ ਪਹਿਲਾਂ ਮੈਂ ਵੇਖਿਆ ਸੀਗਾ ਤੇ ਇਹ ਗੱਲ ਕਰ ਰਹੇ ਸੀਗੇ ਕਿ ਮੈਨੂੰ ਅਜੇ ਤੱਕ ਉਹ ਪੁਰਾਣੇ ਸਿੰਗਰ ਦੇ ਫਲਾਣੇ ਗਾਣੇ ਯਾਦ ਆ ਮੈਨੂੰ ਪੁਰਾਣੇ ਸਿੰਗਰ ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ 20-25 ਸਾਲ ਪੁਰਾਣੇ ਸਿੰਗਰਾਂ ਦੇ ਤੁਹਾਨੂੰ ਗਾਣੇ ਤੇ ਯਾਦ ਆ ਉਹ ਤੁਹਾਨੂੰ ਸਾਰਾ ਕੁਝ ਪਤਾ ਤੇ ਤੁਹਾਨੂੰ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਜਦੋਂ ਤੁਸੀਂ ਉੱਥੇ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਖਲੋ ਕੇ ਜਦੋਂ ਸਹੁੰ ਚੁੱਕੀ ਸੀ ਤੁਹਾਨੂੰ ਉਹ 4 ਸਾਲ ਦੇ ਜਿਹੜੇ ਕੀਤੇ ਲੋਕਾਂ ਦੇ ਵਾਅਦੇ ਤੁਹਾਨੂੰ ਉਹਨਾਂ ਦਾ ਚੇਤਾ ਨਹੀਂ ਉਹ ਤੁਹਾਨੂੰ ਚੇਤਾ ਭੁੱਲ ਗਿਆ ਘਰ ਘਰ ਨੌਕਰੀ ਦਿੱਤੀ ਤੁਸੀਂ 2500 ਰੁਪਇਆ ਪੈਨਸ਼ਨ ਕੀਤੀ ਤੁਸੀਂ 51000 ਰੁਪਇਆ ਜਿਹੜੀ ਆ ਸ਼ਗਨ ਸਕੀਮ ਉਹ ਦਿੱਤੀ ਤੁਸੀਂ ਲੋਕਾਂ ਦਾ ਆੜਤੀਏ ਤੱਕ ਦਾ ਕਰਜ਼ਾ ਮਾਫ਼ ਕਰਤਾ ਅੱਜ ਤੁਸੀਂ ਪਤਾ ਨਹੀਂ ਕਿਹੜੀਆਂ ਗੱਲਾਂ ਲੈ ਕੇ ਕਹਿੰਦੇ ਜੀ ਅਸੀਂ ਫੇਰ ਦੁਬਾਰਾ
और बाद दे विच इहदे रिजल्ट जिहड़े बड़े माड़े आउणे आ और जिहड़ी इहनां ने इह गंदी पिरत पाती आ इहदी मैं सख्त निखेधी करदा और इस पिरत दा जिहड़ा खमियाजा इहनां नूं भुगतना पवे। बारे नहीं तो